सत श्री अकाल दोस्तों, फुल ऑफ पॉजिटिविटी देख रहे हो। बुढ़ला अड्डा हल्के दे विच मौजूद हाँ। विकास में लैके और तस्वीरां तुहाडे सामने लैके आ रहे हैं, क्योंकि विधानसभा दीआं चोणां ने वादे वड्डे वड्डे कीते जा रहे ने भी विकास होवेगा, पर विकास पहला क्यों नहीं होया वो कारणां नूं जानण लई बुढ़ला अड्डा दे पिंड कलीपुर विच मौजूद हाँ। गलबात कर लैणे आ बई जी, की नाम है जी? भोला सिंह। भोला जी, विकास की गल करते हैं, किन्ना क विकास होया पिंडां च, की कहना चाहुंगे? पिंडा तो कोई विकास नहीं हुआ, कोई सरकारां साडा तां जिमीदारां दा कोई विकास नहीं, कोई विकास नहीं हुआ साडा। कहिंदे पिंडां च स्कूल बने ने स्मार्ट, देखे कोई सब रंग जरूर करता स्कूलां नूं, कोई कमरा नहीं पिया, कुछ नहीं करिया। कारण की है? रंग जरूर हो गए। हाँ जी, रंग जरूर हो गए स्कूलां नूं, बनिया कुछ नहीं। बुढ़ला अड्डा तो हुण उम्मीदवार ने कांग्रेस के, भी उम्मीदवार पढ़े लिखे ने, कहिंदे वी असीं विकास करांगे, लगदा सानूं तां भाई लगदा नहीं, सरकारां बथेरियां सारियां आ गईआं, कोई विकास नहीं लगदा। आपका विकास असं तो आप ही कर सकते, कोई विकास नहीं सकता, इन्हों लगता वोटा तो सब का कोई विकास नहीं। तुम उम्र हंडाई आ, सरकार देखिया है ना, भी वोट भी पाई है उदों के पाँदे आए हो, भी लगता भी कि सरकार ने हाले तक पंजाब वधिया काम किया? हाल तक तो किसी ने नहीं किया, ना कर किसी ने किया, असं तो आपदे सब नरमे का मामला मिले दिता, नरमे मर गए, अज तक उस नरमे का मामला पिंड कलीपुर के नहीं आया। कल असी धरना लाया, अजे कहते पा दें, हजे पाया जाए, कोई वास्ते कहते बोर्ड लगे से बड़े बड़े, भी मिल गया मुआवजा, बड़े बड़े बोर्ड की आ फिरते नहीं, बसा के लाई सारा कुछ चन्नी फलाना कर ऐलान जीत गया, सानू की सानू दुख है, साढ़े नरमे मर गए यार, बिच बिच किसानों के नरमे जीरी वाले बाणा जिहड़े बीजे थे, दो दो चार चार मन नरमे होए, उन्होंने हज तक अज तक कलीपुर का मुआवजा नहीं आया अज तक। कल एस डी एम दिखा किता थी, उन्होंने विश्वास दवाया सानू भी अज तो कल च पा देंगे, उदू बाद फिर धरना, धरने सरकार चाट से लग गई, घेर लो कुछ लै लो आपके, जैसे बार सरकार बन दियाँ वादे कर देंगे ने, पूरे क्यों नहीं कर दियाँ? लोगों च कमी आ, सरकार सरकार कमी, लोगों की कमी आ, लोगों की क्यों कमी आ? आप गुमराह के मगर लग लें, जे लोग जागृत हो सारा कुछ हो जाता, कल सरकार दोष ना दो, आप अपना भी दोष अपना। भाई जी, की नाम है जी? नरनो राज। किन्ना क विकास होया पिंड की लगता? साढ़े तो जी डक्का नहीं होया जी, डक्का नहीं होया, डक्का भी आ पांच साल हो गए कांग्रेस नूं, डक्का कांग्रेस ने साडे पिंड नूं एक रुपया नहीं भेजा, कांग्रेस ने एक रुपया भी। हुण पढ़िया लिखिया उम्मीदवार दिता है कांग्रेस ने, अपना हुण वोटा पावांगे झाड़ू नहीं, उम्मीदवार जिहड़ा पढ़िया लिखिया कांग्रेस पार्टी का भी है, कांग्रेस ना असीं नहीं पाउंदे कांग्रेस नूं, ना अकालियां नूं पाईए, ना कांग्रेस नूं, क्यों? कारण की, क्यों नाराज होए? कम्म पहलां तो ही नहीं होए, ना अकालियां वेले होए ने, ना कांग्रेस वेले होए ने, दोनों वेले नहीं। आम आदमी पार्टी का तो पहले भी एम एल ए रहे हैं, पहला एम एल ए रहे ने, उहदे कोले जे मगरों पावर होगी फिर ही, जे हुण फसल होगी साडे फिर ही पैसे होणगे ना साडे कोले, जदों मगरों उहदे कोले कुछ है ही नहीं थी, फिर ही सानू देऊ, जदों सरकार बन गई फिर उहदे कोले पैसे आउणगे, फिर पिंडां च वंडूगा, जदों हुण कल्ला एम एल ए थी उहदे कोले होर तो कुछ नहीं थी बेचारे कोले, हुण बदल के देखदे आ जे इतकी बदल करती मालक ने कृपा। उम्मीदवार तो उही ने पहलां वाली? हां पहलां वाली ने, उम्मीदवार तो उही ने। भाई जी, की नाम है? लवप्रीत है। ਅਪਰੀ ਜੀ, ਕਿੰਨਾ ਕੁ ਵਿਕਾਸ ਹੋਇਆ? ਵਿਕਾਸ ਦੀ ਗੱਲ ਸਾਡੇ ਪਿੰਡ ਤਾਂ ਜੀ ਵਿਕਾਸ ਹਜੇ ਤੱਕ ਹੋਇਆ ਨਹੀਂ, ਜਦੋਂ ਵਿਕਾਸ ਹੋ ਗਿਆ ਤੁਹਾਨੂੰ ਆਪ ਹੀ ਦੀਜੂਗਾ, ਸਾਡੇ ਆਹ ਵਿਕਾਸ ਆ ਦੇਖ ਲਓ, ਇੱਧਰ ਨੇ ਮਾਰ ਲਓ, ਹੋਰ ਕੋਈ ਕੀ ਦਿੱਕਤਾਂ ਆਉਂਦੀਆਂ ਬੁਢਲਾਡਾ ਹਲਕਾ ਵਾਸੀਆਂ ਨੂੰ? ਬੁਢਲਾਡਾ ਹਲਕਾ ਵਾਸੀਆਂ ਨੂੰ ਪਹਿਲਾਂ ਤਾਂ ਜੀ ਆ ਪਾਣੀ ਦੇਖ ਲਓ, ਪਾਣੀ ਦੀ ਦਿੱਕਤ ਸਾਡੇ ਹੈਗੀ ਆ ਬਾਰਡਰ ਬਾਕਸ 'ਚ, ਅਸੀਂ ਨੇ ਬਹੁਤ ਜ਼ੋਰ ਲਾ ਕੇ ਦੇਖ ਲਿਆ, ਬਾਕੀ ਸਾਡੇ ਆਹ ਲੇਬਰ ਵਾਲਾ ਸਿਸਟਮ ਚੱਲ ਰਿਹਾ ਹੈਗਾ, ਸਪੈਸ਼ਲਾਂ ਵਾਲਾ ਪਿੰਡਾਂ 'ਚ, ਹੁਣ ਤੁਹਾਨੂੰ ਪਤਾ ਹੈਗਾ ਵੱਡੇ ਲੋਕ ਮੰਨ ਲਓ ਗੋਦਾਮ ਲਾਈ ਜਾਂਦੇ ਆ, ਉਹ ਸਾਨੂੰ ਆਮ ਲੋਕਾਂ ਨੂੰ ਉਹ ਆ ਰਹੀਆਂ ਦਿੱਕਤ ਆ ਰਹੀਆਂ ਨੇ ਬਹੁਤ, ਆਹ ਸਾਡੇ ਦੇਖ ਲਓ ਜੀ ਇੱਧਰ ਕਲਾਣਾ ਕਰਨੀ ਜਾ ਕੇ ਸਾਡੇ ਬਹੁਤ ਰੋਡ ਖਰਾਬ ਹੈ, ਲੰਘਣ ਨੂੰ ਸਾਨੂੰ ਬਹੁਤ ਦਿੱਕਤ ਆ ਰਹੀ ਹੈ, ਪੰਜਾਬ ਸਰਕਾਰ ਗਲਾਸ ਖੁੱਲ੍ਹ ਜਾਂਦਾ ਪਾਣੀ ਦਾ ਜੀ, ਉਦੋਂ ਵੀ ਸਾਨੂੰ ਲੰਘਣਾ ਔਖਾ, ਜਦੋਂ ਮੀਂਹ ਪੈ ਜਾਵੇ ਫਿਰ ਤਾਂ ਪਤਾ ਨਹੀਂ ਕੀ ਚੱਕਰ ਹੈ ਜੀ, ਬਹੁਤ ਦਿੱਕਤ ਆ ਰਹੀ ਹੈ ਸਾਨੂੰ ਅੱਜ। ਇਸ ਗੱਲ ਨੂੰ ਲੈ ਕੇ ਐਮ ਐਲ ਏ ਨਾਲ ਹੋਈ ਹੈ ਕਦੇ, ਕਹਿੰਦੇ ਲੈ ਕੇ ਗਿਓ ਸ਼ਿਕਾਇਤ ਵੀ ਸਾਡੇ ਹੱਲ ਨਹੀਂ ਹੁੰਦੇ? ਅਸੀਂ ਨੇ ਤਾਂ ਜੀ ਬਹੁਤ ਨੂੰ ਕਹਿ ਕੇ ਦੇਖ ਲਿਆ, ਕਹਿੰਦੇ ਸਰਕਾਰ ਆਉਣ ਦੀ ਜੀ, ਹੁਣ ਕਹਿੰਦੇ ਚੋਣ ਜ਼ਾਬਤਾ ਲੱਗ ਗਿਆ, ਬਸ ਬਹਾਨੇ ਨੇ ਜੀ, ਇਹ ਤਾਂ ਹੁਣ ਹੁਣ ਆਉਂਦੇ ਬਾਈ ਜੀ ਪਿੰਡਾਂ 'ਚ ਹੁਣ ਵੋਟਾਂ ਨੂੰ ਲੈ ਕੇ? ਹੁਣ ਤਾਂ ਸਾਰੇ ਹੀ ਆਉਂਦੇ ਨੇ, ਕੀ ਕਹਿੰਦੇ ਨੇ? ਹੁਣ ਤਾਂ ਐਂ ਕਰ ਦਾਂਗੇ, ਬਾਹਰ ਕਰ ਦਾਂਗੇ, ਬਹੁਤ ਕੁਛ ਕਹਿੰਦੇ ਨੇ ਹੁਣ ਤਾਂ ਸਾਡੇ, ਜੇ ਕੋਈ ਮਰੀਜ਼ ਢਿੱਲਾ ਹੋ ਜੇ ਲੁਧਿਆਣੇ ਬਠਿੰਡੇ, ਪਹਿਲੀ ਗੱਲ ਤਾਂ ਸਾਡੇ ਉਰੇ ਹਸਪਤਾਲ ਹੀ ਨਹੀਂ ਹੈਗਾ, ਨਾ ਤਾਂ ਮਾਨਸਾ 'ਚ ਹੈ, ਨਾ ਬੁਢਲਾਡੇ 'ਚ ਹੈ, ਪਹਿਲਾਂ ਤਾਂ ਸਾਨੂੰ ਇਹੀ ਦਿੱਕਤ ਹੈ, ਫਿਰ ਸਾਡੇ ਸਕੂਲ ਨਹੀਂ ਚੱਜਦੇ ਹੈਗੇ, ਸਕੂਲ ਤਾਂ ਸਮਾਰਟ ਬਣਾਏ ਆ ਕਹਿੰਦੇ, ਕੋਈ ਸਕੂਲ ਨਹੀਂ ਜਾ ਕੇ ਦੇਖ ਲਓ, ਉੱਥੇ ਐਡਾ ਐਡਾ ਪਾਣੀ ਖੜਾ ਹੋਊਗਾ, ਹੁਣ ਵੀ ਮੀਂਹ ਪੈ ਨੂੰ ਚਾਰ ਦਿਨ ਹੋਊਗਾ, ਰੰਗ ਕਰਿਆ ਇਕੱਲਾ ਕੁੱਚੀ ਜੀ ਮਾਰਤੀ ਬਸ 20-30 ਹਜ਼ਾਰ ਦੀ, ਡੱਕਾ ਸਰਕਾਰ ਨੇ ਤਾਂ ਜ਼ਮੀਨ ਹੀ ਕੱਖ ਕਰਿਆ ਹੈਗਾ ਹੁਣ ਵਾਲੀ ਨੇ ਤਾਂ। ਬਾਈ ਜੀ ਹੋਰ ਵੀ ਸਾਡੇ ਨਾਲ ਨੇ, ਕੀ ਨਾਮ ਹੈ ਜੀ? ਪ੍ਰਿਤੀ ਸਿੰਘ ਜੀ। ਪ੍ਰਿਤੀ ਜੀ, ਕਿੰਨਾ ਕੁ ਵਿਕਾਸ ਲੱਗਦਾ? ਕਿਹੜੇ ਵਿਕਾਸ ਨੇ ਜੀ, ਸਭ ਬੰਦ ਦਾ ਕੰਮ ਹੈ ਜੀ, ਕੁਛ ਨਹੀਂ ਕਰਾਏਗਾ ਵਿਕਾਸ ਨੇ, ਫਿਰ ਭਰੋਸਾ ਕੀਤੇ ਕਰਦੇ ਹੋ? ਨਾ ਕੋਈ ਮਾਸਟਰ, ਨਾ ਕੋਈ ਮੈਡਮ ਇੱਥੇ, ਨਾ ਤਨਖਾਹ ਦੇਣ,
ਉਹ ਮੈਂਗਰ ਉਹ ਧਰਨੇ ਲਾਈ ਫਿਰਦੇ ਨੇ ਮਾਸਟਰ ਲਾ ਲੈਂਦੇ ਨੇ ਕਦੇ ਕੋਈ ਲਾਉਂਦਾ ਕਦੇ ਕੋਈ ਲਾਉਂਦਾ ਆਪਾਂ ਹੀ ਚੁਣਦੇ ਆ ਸਰਕਾਰ ਪਹਿਲਾਂ ਵੇਲੇ ਆਪਾਂ ਹੀ ਚੁਣੀ ਸੀ ਲੱਗਦਾ ਸੀ ਵੀ ਇਹ ਕੁਛ ਹੋਊਗਾ ਕੁਛ ਨਹੀਂ ਹੋਇਆ ਕੋਈ ਨਹੀਂ ਕਰਦਾ ਹੈਗਾ ਸਰਕਾਰਾਂ ਸਾਰੀਆਂ ਰਲੀਆਂ ਮਿਲੀਆਂ ਹੋਈਆਂ ਨੇ ਕਿਹੜੀ ਕਿਹੜੀ ਸਰਕਾਰ ਮਿਲੀ ਹੋਈ ਸਾਰੀਆਂ ਸਰਕਾਰਾਂ ਮਿਲੀਆਂ ਨੇ ਕਾਂਗਰਸ ਵੀ ਅਕਾਲੀ ਵੀ ਐਤਕੀ ਨਵੀਂ ਪਾਰਟੀ ਨੂੰ ਪਾ ਕੇ ਦੇਖਦੇ ਹਾਂ ਜੇ ਕੋਈ ਹੋਊ ਵਿਕਾਸ ਪਹਿਲਾਂ ਵੀ ਉਸੇ ਨੂੰ ਹੀ ਪਾਈਆਂ ਸੀ ਤੁਸੀਂ ਪਹਿਲਾਂ ਕਾਹਨੂੰ ਪਾਈਆਂ ਨੇ ਅਸੀਂ ਨੇ ਪਹਿਲਾਂ ਕਾਂਗਰਸ ਨੂੰ ਪਾਈਆਂ ਸੀ ਅੱਛਾ ਅਵਤਾਰ ਜੀ ਵਿਕਾਸ ਹੋਇਆ ਪਿੰਡਾਂ 'ਚ ਕੋਈ ਵਿਕਾਸ ਨਹੀਂ ਹੋਇਆ ਜੀ ਹੈ ਕੋਈ ਵਿਕਾਸ ਨਹੀਂ ਹੋਇਆ ਕਾਰਨ ਕੀ ਸਮਝਦੇ ਇਸ ਦੇ ਪਿੱਛੇ ਕਾਰਨ ਜੀ ਪੰਜਾਬ ਸਰਕਾਰ ਨੇ ਕਾਂਗਰਸ ਦੀ ਸਰਕਾਰ ਆ ਗਈ ਇਲਾਕਾ ਦੀਆਂ ਸਰਕਾਰ ਕੋਈ ਵਿਕਾਸ ਨਹੀਂ ਕਰਿਆ ਸਕੂਲ ਦਾ ਕੋਈ ਡਬਾ ਬੰਨ ਸਿਰ ਨਹੀਂ ਹੈਗਾ ਉਹ ਇਕੱਲੇ ਰੰਗ ਕਰਤੇ ਸਕੂਲਾਂ ਨੂੰ ਕੋਈ ਪੜ੍ਹਾਈ ਦਾ ਕੋਈ ਟੀਚਰ ਨਹੀਂ ਹੈਗਾ ਕੋਈ ਪ੍ਰਬੰਧ ਨਹੀਂ ਹੈਗਾ ਜੀ ਬਜ਼ੁਰਗ ਜੀ ਕੀ ਲੱਗਦਾ ਵੀ ਵਿਕਾਸ ਹੋਇਆ ਤੁਸੀਂ ਤਾਂ ਉਮਰ ਹੰਢਾਈ ਆ ਸਰਕਾਰਾਂ ਦੇਖੀਆਂ ਨੇ ਇੱਥੇ ਤਾਂ ਕਾਂਗਰਸ ਅਤੇ ਅਕਾਲੀ ਆਉਂਦੇ ਰਹੇ ਨੇ ਕਦੇ ਇਹਨਾਂ ਨੇ ਗੇਮ ਬਣਾ ਰੱਖੀ ਹੈ ਕਦੇ ਉਹ ਥੱਲੇ ਆ ਜਾਂਦੇ ਨੇ ਕਦੇ ਉੱਤੇ ਆ ਜਾਂਦੇ ਨੇ ਐਤਕੀ ਦੇਖਦੇ ਹਾਂ ਵੀ ਜੇ ਆਪਣੀ ਨਵੀਂ ਪਾਰਟੀ ਤਿਆਰ ਕਰਾਂਗੇ ਕੇਜਰੀਵਾਲ ਨੂੰ ਵੋਟ ਪਾ ਕੇ ਅਤੇ ਦੇਖਦੇ ਹਾਂ ਜੇ ਐਤਕੀ ਕੁਛ ਨਾ ਵਿਕਾਸ ਕੀਤਾ ਇਹਨਾਂ ਨੇ ਨਹੀਂ ਤਾਂ ਇਹ ਰਲੀਆਂ ਮਿਲੀਆਂ ਪਾਰਟੀਆਂ ਨੇ ਕਾਂਗਰਸ ਵਾਲੇ ਅਕਾਲੀਆਂ ਨੂੰ ਲਿਆਉਂਦੇ ਨੇ ਅਕਾਲੀ ਕਾਂਗਰਸ ਨੂੰ ਲਿਆਉਂਦਾ ਐਤਕੀ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਉਮੀਦ ਹੈਗੀ ਹੈ ਬਣਾਵਾਂਗੇ ਵੀ ਜੇ ਦੇਖਾਂਗੇ ਜੇ ਕੁਛ ਕਰਿਆ ਨਾ ਕਰਿਆ ਨੇ ਅਗਲੇ 5 ਸਾਲਾਂ ਨੂੰ ਉਹਨਾਂ ਮੁੱਦੇ ਮੂੰਹ ਸੁੱਟ ਦਿਆਂਗੇ 5 ਸਾਲ ਚੈੱਕ ਕਰਕੇ ਹਾਂ 5 ਸਾਲ ਜ਼ਰੂਰ ਚੈੱਕ ਕਰਾਂਗੇ ਵਿਕਾਸ ਕਰਨਗੇ ਤਾਂ ਅੱਗੇ ਵਾਸਤੇ ਵੋਟਾਂ ਪਾ ਦਿਆਂਗੇ ਨਾ ਵਿਕਾਸ ਕਰਨਗੇ ਤਾਂ ਇਹਨਾਂ ਵਾਂਗੂ ਉਹਨਾਂ ਨੂੰ ਮੁੱਦੇ ਮੂੰਹ ਸੁੱਟ ਦਿਆਂਗੇ ਅਸਲੀ ਇਨਸਾਨ ਦੀ ਲੋੜ ਕੀ ਹੁੰਦੀ ਹੈ ਜਿਹੜੀ ਸਰਕਾਰ ਪੂਰੀ ਨਹੀਂ ਕਰ ਸਕਦੀ ਅਸਲੀ ਇਨਸਾਨ ਦੀ ਲੋੜ ਤਾਂ ਇਹੀ ਹੈ ਵੀ ਚੰਗੇ ਸਕੂਲ ਹੋਣ ਚੰਗੇ ਵਾਤਾਵਰਨ ਹੋਵੇ ਚੰਗੇ ਮਤਲਬ ਟੀਚਰ ਹੋਣ ਜਿਵੇਂ ਕਿ ਹੁਣ ਪਿੰਡਾਂ ਦੇ ਵਿੱਚ ਸੁੰਡੀ ਲੱਗ ਜਾਂਦੀ ਹੈ ਸਾਨੂੰ ਇਹ ਨਹੀਂ ਪਤਾ ਵੀ ਇਹ ਸੁੰਡੀ ਕਿਹੜੀ ਸਪਰੇਅ ਨਾਲ ਮਰੂਗੀ ਇੱਥੇ ਯੂਨੀਵਰਸਿਟੀ ਦੇ ਵਿੱਚੋਂ ਜਿਹੜੇ ਮਤਲਬ ਕਾਲਜਾਂ ਦੇ ਵਿੱਚ ਮੁੰਡੇ ਪੜ੍ਹੇ ਲਿਖੇ ਨੇ ਉਹ ਇੱਥੇ ਜਿਵੇਂ ਆਪਣੇ ਸਕੂਲ ਖੁੱਲ੍ਹੇ ਨੇ ਇਸ ਤਰ੍ਹਾਂ ਚਾਰ ਮੁੰਡੇ ਇੱਥੇ ਪਿੰਡਾਂ 'ਚ ਹੋਣ ਜਦੋਂ ਵੀ ਉਹ ਕੋਈ ਸੁੰਡੀ ਜਾਂ ਕੋਈ ਇਸ ਨੂੰ ਬਿਮਾਰੀ ਲੱਗਦੀ ਹੈ ਕਿਸੇ ਕਣਕ ਨੂੰ ਜਾਂ ਨਰਮੇ ਨੂੰ ਉਹਦਾ ਉਸੇ ਟਾਈਮ ਯੂਨੀਵਰਸਿਟੀ 'ਚ ਭੇਜੀ ਜਾਵੇ ਵੀ ਇਹਨੂੰ ਕਿਹੜੀ ਸਪਰੇਅ ਕਰਨੀ ਆ ਅਸੀਂ ਜ਼ਿਮੀਂਦਾਰ ਹੁੰਦੇ ਹਾਂ ਇੱਕ ਨੇ ਪੀਲੇ ਡੱਬੇ ਵਾਲੀ ਕਰਤੀ ਦੂਜਾ ਕਹਿੰਦਾ ਉਹ ਵੀ ਪੀਲੇ ਡੱਬੇ ਵਾਲੀ ਚੱਕ ਲਿਆਉਂਦਾ ਸਾਰੇ ਬਾਣੀਆਂ ਦੀ ਸਪਰੇਅ ਮੁਕਾ ਦਿੰਦੇ ਹਾਂ ਸੁੰਡੀ ਫੇਰ ਨਹੀਂ ਮਰਦੀ ਸਗੋਂ ਵੱਧ ਹੋ ਜਾਂਦੀ ਹੈ ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਸਰਕਾਰਾਂ ਤੋਂ ਵੀ ਜੇ ਗਾਹਾਂ ਵਾਸਤੇ ਆਪਣੀ ਇਹਦੀ ਸਰਕਾਰ ਬਣਦੀ ਆਪਣੀ ਦੀ ਆਮ ਆਦਮੀ ਪਾਰਟੀ ਦੀ ਵੀ ਜਿਹੜਾ ਪਿੰਡਾਂ ਦੇ ਵਿੱਚ ਸਾਨੂੰ ਜਿਹੜੇ ਇਹ ਲੋਕ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚੋਂ ਮੁੰਡੇ ਪੜ੍ਹੇ ਲਿਖੇ ਆਉਂਦੇ ਨੇ ਨਾਲੇ ਤੁਹਾਨੂੰ ਨੌਕਰੀ ਮਿਲੇ ਨਾਲੇ ਸਾਡੇ ਖਰਚੇ ਘਟਣ ਸਾਨੂੰ ਸਪਰੇਅ ਸਾਨੂੰ ਰੇਹ ਸਾਰੀ ਚੀਜ਼ ਮੌਕੇ ਸਿਰ ਮਿਲੇ ਹੋਰ ਵੀ ਸਾਡੇ ਨਾਲ ਨੇ ਕੀ ਨਾਮ ਹੈ ਜੀ ਕੁਲਵੀਰ ਜੀ ਕੁਲਵੀਰ ਨੌਜਵਾਨ ਕੀ ਚਾਹੁੰਦੇ ਨੇ ਕਿਹੋ ਜਿਹੀ ਸਰਕਾਰ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਨੇ ਇਹ ਤਾਂ ਬਈ ਨਿਸਰੀ ਗੋਭੀ ਹੋ ਰਹੀ ਆ ਲੋਕ ਠੀਕ ਆ ਇਹ ਤਾਂ ਪਤਾ ਹੀ ਨਹੀਂ ਕੀ ਬਣ ਜੇ ਪਰ ਬੁੱਧਰਾਮ ਸਾਡੇ ਪਿੰਡ ਦੇ ਵਿੱਚ 5 ਸਾਲ ਹੋ ਗਏ ਜਿੱਤੇ ਨੂੰ ਇੱਕ ਦਿਨ ਨਹੀਂ ਆਇਆ ਉਹ ਹੁਣ ਵੋਟਾਂ ਵੇਲੇ ਆਇਆ ਐਵੇਂ ਗੱਪ ਨੇ ਨਾ ਅਕਾਲੀ ਕਰ ਨਾ ਕਾਂਗਰਸ ਠੀਕ ਆ ਨਾ ਆਮ ਆਦਮੀ ਪਾਰਟੀ ਕੁਛ ਨਹੀਂ ਇਹ ਵੀ ਉੱਥੇ ਆਏ ਨੇ ਉਹ ਵੀ ਉੱਥੇ ਉਹ ਬਾਈ ਜੀ ਕਹਿੰਦੇ ਵੀ ਸਰਕਾਰ ਨਹੀਂ ਸੀ ਤਾਂ ਕਰਕੇ MLA ਸਾਹਿਬ ਸਰਕਾਰ ਬਾਈ ਦੇਖ ਐਵੇਂ ਕਹਿ ਦਈਏ ਮੇਰੇ ਲਵੇ 1.5 ਕਿੱਲਾ ਵਾਹਣ ਦਾ 1.5 ਕਿੱਲੇ ਦੇ ਮੋਟਰ ਕਿਸੇ ਦੇ ਨਹੀਂ ਲੱਗਦੀ ਠੀਕ ਆ ਜੇ 2.5 ਕਿੱਲੇ ਤੋਂ ਘੱਟ ਜਮਾਂ ਨਹੀਂ ਲੱਗਦੀ ਪਰ ਬਾਦਲ ਨੇ ਲਾਈ ਜਾਨ ਛੜਾ ਠੀਕ ਆ ਤਾਂ ਹੀ ਘਰ ਪਾਏ ਨੇ ਐਵੇਂ ਕਹਿ ਦਈਏ ਦਾਣੇ ਹੋਣ ਲੱਗ ਗਏ ਭਰੋਸਾ ਕਿਸ ਤੇ ਕਰ ਸਕਦਾ ਇਨਸਾਨ ਫਿਰ ਕਿਸੇ ਤੇ ਨਹੀਂ ਇਕੱਲੇ ਅਕਾਲੀ ਦਲ ਤੇ ਕਰਾਂਗੇ ਭਰਾਵਾਂ ਦੇ ਠੀਕ ਆ ਹੋਰ ਕਿਸੇ ਪਹਿਲਾਂ ਬੁੱਧਰਾਮ ਨੂੰ ਵੋਟਾਂ ਜਾਚ ਕੇ ਪਾਈਆਂ ਨੇ ਉਰੇ ਪੋਸਟਰ ਲਵਾਏ ਸੀ ਇੱਕ ਦਿਨ ਨਹੀਂ ਉਹਨੇ ਪੁੱਛੇ ਇੱਕ ਦਿਨ ਵੀ ਬਜ਼ੁਰਗ ਕਹਿੰਦੇ ਵੀ ਮਿਲੇ ਹੋਏ ਨੇ ਦੋਨੇ ਆ ਕਾਂਗਰਸੀ ਅਤੇ ਅਕਾਲੀ ਹੁਣ ਇਹ ਵੀ ਮਿਲੇ ਹੋਏ ਨੇ ਇਹ BJP ਨਾਲ ਕਹੀ ਜਾਂਦੇ ਨੇ ਵੀ ਆਮ ਆਦਮੀ ਪਾਰਟੀ BJP ਦੀ ਇਹ ਤਾਂ ਆਪਾਂ ਨੂੰ ਦਿੰਦੀ ਹੁਣ ਦਿੱਲੀ ਦੇ ਵਿੱਚ ਗਿਆ ਸੀ ਦਿੱਲੀ ਦੇ ਵਿੱਚ ਕੀ ਉੱਥੇ ਵਧੀਆ ਪਾਣੀ ਉੱਥੇ ਨਹੀਂ ਪੀਣ ਨੂੰ ਗੰਦ ਉੱਥੇ ਪਿਆ ਅਤੇ ਅਸੀਂ ਪੈਂਦੇ ਰਹੇ ਹਾਂ ਦੇਖਿਆ ਸਾਰਾ ਕੁਛ ਕੀ ਤੇ ਉੱਥੇ ਉਹ ਡਾਕਟਰ ਆਪਣਾ ਕੀ ਉਹਦੇ ਨਾਲ ਉਹ ਦੱਸੀ ਦਿਆ ਜਾ ਰਿਹਾ ਸਾਰਾ ਇਹਨਾਂ ਬਾਰੇ ਕਿਸਾਨਾਂ ਦੀ ਵੀ ਪਾਰਟੀ ਹੈ ਫਿਰ ਤਾਂ ਕਿਸਾਨਾਂ ਨੂੰ ਪਾ ਦਿਓ ਵੋਟ ਹੈ ਕਿਸਾਨਾਂ ਨੂੰ ਪਾ ਦਿਓ ਇਹਦੇ ਨਾਲ ਤਾਂ ਖੂਹ 'ਚ ਡਿੱਗਣ ਨਾਲ ਵੋਟ ਕਿਸਾਨਾਂ ਨੂੰ ਪਾ ਦਿਓ ਉਰੇ 5 ਸਾਲਾਂ 'ਚ ਵਿਕਾਸ ਕੁਛ ਵੀ ਨਹੀਂ ਹੋਇਆ ਇੱਕ ਮਿੰਟ ਵੀ ਨਹੀਂ ਆਇਆ ਯਾਰ ਇੱਕ ਬੰਦਾ ਵੀ ਆਇਆ ਉਹ ਕੀ ਦਿੱਕਤਾਂ ਕੀ ਨੇ ਬੁਢਲਾਡਾ ਵਾਸੀਆਂ ਨੂੰ ਜੇ ਦਿੱਕਤਾਂ ਦੀ ਗੱਲ ਕੀਤੀ ਕੀ ਦਿੱਕਤ ਪਰਲੇ ਪਾਸੇ ਪਿੰਡ ਦੇ ਵਿੱਚ ਸੜਕ ਆ ਠੀਕ ਆ ਉਹਦੇ ਜਾ ਕੇ ਦੇਖ ਲਓ ਹਾਲ ਸੁਣ ਆਪ ਹੀ ਪਤਾ ਲੱਗ ਜੂ ਕਿੰਨਾ ਗੰਦ ਆ ਉੱਥੇ 5 ਸਾਲ ਹੋ ਗਏ ਕਿਸੇ ਨੇ ਪੁੱਛਿਆ ਵੀ ਨਹੀਂ ਇੰਨਾ ਗੰਦ ਆ ਉਹ ਸੜਕ ਆ ਟੋਬੇ ਦੇਖ ਲਓ ਸਾਡੇ ਫਿਰ ਉਹ ਦਿਨ ਨਹੀਂ ਯਾਦ ਆਉਂਦਾ ਜਿੱਦੇ ਵੋਟ ਪਾਈ ਸੀ ਦਿੱਤਾ ਬਥੇਰਾ ਗੱਲ ਗੱਲ ਲੱਗਿਆ ਨਹੀਂ ਖਾ ਗਏ ਕੌਣ ਕਿਹਨੇ ਖਾਧਾ ਫਿਰ ਉਹ ਪਿੰਡਾਂ 'ਚ ਖਾ ਗਏ ਜਿਹੜੇ ਮੂਹਰੇ ਸੀ ਫਿਰ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਅਕਾਲੀ ਦਲ ਦੀ ਸਰਕਾਰ ਆਉਣੀ ਚਾਹੀਦੀ ਹੈ ਜੇ ਅਕਾਲੀ ਦਲ ਦੀ ਸਰਕਾਰ ਆਉਂਦੀ ਫਿਰ ਉਹ ਪੈਸਾ ਫਿਰ ਲੱਗ ਜੂਗਾ ਹੁਣ ਅਕਾਲੀਆਂ ਨੂੰ ਪਤਾ ਲੱਗ ਗਿਆ ਨਾ ਅੱਛਾ ਹੁਣ ਹਰ ਬੀਬਾ ਹਰਸਿਮਰਤ ਕੌਰ ਨੇ ਦੱਸਿਆ
ਵੀ ਅਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀਆਂ ਕਮੇਟੀਆਂ ਬਣਾਵਾਂ, ਪੰਚਾਇਤਾਂ ਦੀਆਂ ਨਹੀਂ ਬਣਾਉਣ। ਅੱਛਾ, ਨੌਜਵਾਨਾਂ ਨੂੰ ਪਹਿਲ ਦਿੱਤੀ ਜਾਊ ਵੀ ਪੈਸਾ ਫੇਰ ਲੱਗੂਗਾ। ਕੀ ਮੰਗ ਕੀ ਆ ਬੁਢਲਾਡਾ ਵਾਸੀਆਂ ਦੀ, ਜੇ ਮੰਗ ਦੀ ਗੱਲ ਕਰਦੇ ਵੀ ਕੀ ਚੀਜ਼ਾਂ ਜਿਹੜੀ ਲੋੜ ਹੈ, ਲੋੜਾਂ ਦੀ ਪੂਰਤੀ ਕਿੰਨਾ ਦੀ ਨਹੀਂ ਹੋਈ ਹਾਲੇ ਤੱਕ? ਭਰਾ ਜੇ ਸਾਰੀ ਲੋੜ ਹੋਈ ਪਈ ਆ ਦੇ, ਠੀਕ ਆ। ਹੁਣ ਜਿਹੜਾ ਬੰਦਾ ਕਹਿੰਦਾ ਗਾ ਪਾਰਟੀਆਂ ਥਰੂ ਚੱਲਦੇ ਨੇ, ਹੁਣ ਲੋਕ ਇੱਕ ਦੂਜੇ ਦੇ ਵੱਢਵੀਂ ਪਿੰਡਾਂ ਦੇ ਵਿੱਚ ਤਾਂ ਹੋ ਰਿਹਾ। ਉਹ ਕਹਿੰਦਾ ਵੀ ਇਹ ਨਾ ਮੂਹਰੇ ਟੱਪ ਜੇ, ਉਹ ਕਹਿੰਦਾ ਵੀ ਇਹ ਨਾ ਟੱਪ ਜੇ, ਠੀਕ ਹੈ। ਨਿਸਰੀ ਗੋਭੀ ਹੋ ਰਿਹਾ, ਕੋਈ ਪਤਾ ਸਮਝ 'ਚੋਂ ਬਾਹਰ ਆ ਕਣ ਵੀ। ਹੁਣ ਚੋਣਾਂ ਦੇ ਨਤੀਜੇ ਦੱਸਣਗੇ ਬਸ। ਮਾਲਵਾ ਨਹੀਂ ਬਣਾਉਂਦਾ ਸਰਕਾਰ ਦਾ, ਇਹ ਮਾਝਾ ਦੇ ਦਬਾਬਾ, ਉਹ ਪੜ੍ਹੇ ਲਿਖੇ ਲੋਕ ਨੇ ਉਹ ਬਣਾਉਂਦੇ। ਜੋ ਮਾਲਵੇ ਦੇ ਲੋਕ ਫਿਰ ਕਿਉਂ ਨਹੀਂ ਬਦਲਾ ਲਏ? ਮਾਲਵੇ 'ਚ ਹੈ ਹੀ ਨਹੀਂ, ਪਤਾ ਹੀ ਨਹੀਂ ਲੋਕਾਂ ਨੂੰ। ਮਾਲਵੇ 'ਚ ਤਾਂ ਇੱਕ ਦੂਜੇ ਦੀ ਖਹਿਬਾਜ਼ੀ ਨਾਲ ਚੱਲਦੇ ਹੁੰਦੇ ਹੂੰ ਜੀ ਵੀ। ਅੱਛਾ, ਜਿੱਦ ਵੈਸ ਜੀ ਜਿੱਤਾ ਹਰਾ ਜਿੱਦ ਵੈਸ ਬਸ। ਬਾਈ ਜੀ ਕੀ ਨਾਮ ਹੈ ਜੀ? ਦਰਸ਼ਨ। ਦਰਸ਼ਨ ਜੀ, ਵਿਕਾਸ ਹੋਇਆ ਬੁਢਲਾਡੇ 'ਚ? ਕੋਈ ਵਿਕਾਸ ਨਹੀਂ ਹੋਇਆ ਸਾਡੇ, ਹੈ ਜੀ, ਹੋਇਆ ਨਹੀਂ ਕੋਈ ਵੀ ਸਾਡੇ 'ਚ। ਕਾਰਨ ਕੀ ਹੈ ਉਹਦੇ ਪਿੱਛੇ? ਸਾਰੇ ਮਾੜੇ ਲੋਕ ਨੇ ਸਾਡੇ ਕੋਲ, ਕਿਹੜੇ ਜਿੱਦ ਨੇ, ਸਾਰੇ ਮਾੜੇ ਨੇ। ਸਰਕਾਰਾਂ ਨੇ ਬਹੁਤ ਵੱਡੇ ਦਾਅਵੇ ਕਰਦੀਆਂ, ਹੁਣ ਗਰੰਟੀ ਦੀ ਗੱਲ ਕਰੀਏ, ਕੇਜਰੀਵਾਲ ਸਾਹਿਬ ਗਰੰਟੀ ਦਿੰਦੇ ਆ, ਫਿਰ ਹੈਗਾ ਭਰੋਸਾ ਕੁਛ? ਕੋਈ ਭਰੋਸਾ ਨਹੀਂ ਕਿਸੇ ਦਾ ਜੀ, ਹਜੇ ਕੋਈ ਕਿਸੇ ਦਾ ਕੁਛ ਨਹੀਂ, ਕਰੇ ਤਾਂ ਪਤਾ ਲੱਗੂ। ਆਉਂਦੇ ਆ ਪਿੰਡਾਂ 'ਚ ਹੁਣ ਕੀ ਕਹਿੰਦੇ? ਸਾਰੇ ਆਉਂਦੇ ਨੇ, ਸਾਰੇ ਹੁਣ ਤਾਂ ਸਭ ਕੁਛ ਦਿੰਦੇ ਨੇ, ਕੁਛ ਮਰਜ਼ੀ ਲੈ ਲੈਣ ਤੋਂ। ਅੱਛਾ, ਹਾਂ ਹੁਣ ਤਾਂ ਕਹਿੰਦੇ ਕੁਛ ਮਰਜ਼ੀ ਲੈ ਲਓ, ਫਲਾਣਾ ਅਸੀਂ ਐਂ ਕਰਾਂਗੇ, ਵਾਹ ਕਰਾਂਗੇ, ਧੁੱਕਾ ਕਰਾਂਗੇ, ਝੂਠੇ ਵਾਅਦੇ ਨਹੀਂ ਸਾਰਿਆਂ ਦੇ। ਫਿਰ ਭਰੋਸਾ ਕਿਤੇ ਕਰੋਗੇ? ਵੋਟ ਤਾਂ ਪਾਉਣੀ ਪਊ। ਭਰੋਸਾ ਸਿਰ ਉੱਥੇ ਪਾਇਆ ਮੈਂ, ਕਿਤੇ ਜਾ ਕੇ ਕਿਸੇ ਨੇ ਪਾਉਣੀ ਪਾਇਆ ਮੈਂ, ਇਹਦੀ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਆਪਦਾ ਕਰਕੇ ਖਾਣਾ ਵੀਰੇ, ਆਪਾਂ ਕਿਸੇ ਦਾ ਹੋ ਨਹੀਂ ਖਾਣਾ। ਇਹ 'ਚ ਗਲਤੀ ਕਿਹਦੀ ਸਮਝਦੇ ਹੋ? ਕਿਉਂਕਿ ਆਪਾਂ ਹੀ ਚੁਣਦੇ ਹਾਂ ਸਰਕਾਰ, ਸਰਕਾਰ ਨੂੰ 5 ਸਾਲ ਵਾਸਤੇ ਆਪਾਂ ਸੱਤਾ 'ਚ ਲੈ ਕੇ ਆਉਂਦੇ ਹਾਂ, ਬਾਅਦ 'ਚ ਆਪਾਂ ਨੂੰ ਇਹ ਸਭ ਕੁਝ ਭੋਗਣਾ ਪੈਂਦਾ। ਜ਼ਿੰਮੇਵਾਰ ਕੌਣ ਹੈ ਇਹਦੇ ਪਿੱਛੇ? ਜ਼ਿੰਮੇਦਾਰ ਤਾਂ ਅਸੀਂ ਕਿਹੜੇ, ਇਹਨਾਂ ਨੂੰ ਵੋਟਾਂ ਪਾਉਂਦੇ, ਪਰ ਨਾ ਹੀ ਪਾਈ ਇਹਨੂੰ, ਜਿਵੇਂ ਨਵੇੜੀ ਦੀ ਕਮਲੋੜੀ ਨਹੀਂ, ਜਵਾਬ ਹੀ ਦੇ ਕਰਾਂ ਜੇ ਸਾਰੇ ਦੁਨੀਆਂ ਜਵਾਬ ਦੇ ਕਰੇ ਇਹਨਾਂ ਨੂੰ, ਕੰਮ ਆਪ ਹੀ ਨਿਬੜ ਜੂਗਾ। ਇਹ ਨਹੀਂ ਲੱਗਦਾ ਵੀ ਆਪਾਂ ਚੁਣ ਕੇ ਇੱਕ ਵਧੀਆ ਨੁਮਾਇੰਦਾ ਚੁਣ ਕੇ ਭੇਜੀਏ? ਕਿੰਨੀ ਵਧੀਆ ਚੁਣ ਲਏ, ਸਾਰੇ ਇਹੀ ਨੇ, ਸਾਰੇ ਇੱਕੋ ਹੀ, ਸਾਰੇ ਮਗਰੋਂ ਇਹੀ ਗੱਲ ਹੋ ਜਾਂਦੀ ਹੈ। ਅੱਛਾ, ਜਿੰਨੇ ਬੁਢਲਾਡਾ ਦੇ ਉਮੀਦਵਾਰ ਆ ਉਹਨਾਂ 'ਚੋਂ ਲੱਗਦਾ ਕੁਛ? ਤੂੰ ਮੈਂ ਕੋਈ ਚੰਗਾ ਨਹੀਂ ਲੱਗਦਾ ਤੁਹਾਨੂੰ ਇਹ ਗਾਂ, ਇਹ ਤਾਂ ਪਤਾ ਲੱਗੂ ਕਿਹੜਾ ਕਰੂਗਾ ਉਹੀ ਚੰਗਾ, ਉਸਨੂੰ ਚੰਗਾ ਕਹਾਂਗੇ, ਪਹਿਲਾਂ ਚੰਗਾ ਕਹੇ, ਕਿਸੇ ਦਾ ਕੋਈ ਵਾਰ ਨਹੀਂ ਹੁੰਦਾ। ਅਕਾਲੀ ਤਾਂ ਲੁੱਟ ਕੇ ਖਾ ਗਏ ਪੰਜਾਬ ਨੂੰ, ਅਕਾਲੀਆਂ ਨੇ ਜਿੰਨਾ ਘਾਣ ਕਰਿਆ ਪੰਜਾਬ ਦਾ ਉਨਾ ਕਿਸੇ ਪਾਰਟੀ ਨੇ ਵੀ ਨਹੀਂ ਕਰਿਆ। ਅਕਾਲੀਆਂ ਨੇ ਬਰਬਾਦ ਕਰਤੇ ਲੋਕ, ਹਜੇ ਪੌਣੋਂ ਫੇਰ ਨਹੀਂ ਹਟਦੇ ਵੋਟਾਂ। ਇਹ ਬੰਦਾ ਆਮ ਆਦਮੀ ਪਾਰਟੀ 'ਚ ਦੱਸ ਨਹੀਂ ਰਿਹਾ, ਮੂਹਰੇ ਸਭ ਤੋਂ ਮੂਹਰੇ, ਬਸ ਊਂ ਲੁਕੋ ਰੱਖਦਾ ਸਭ ਤੋਂ। ਅਤੇ ਅਸੀਂ ਆ ਸਾਰਾ ਪਿੰਡ ਸਾਡਾ, ਸਾਡੇ 1600 ਵੋਟ ਹੈ, 1000 ਵੋਟ ਅਸੀਂ ਆਮ ਆਦਮੀ ਪਾਰਟੀ ਨੂੰ ਪਵਾਵਾਂਗੇ। ਆਮ ਕੇਰਾਂ ਦਾ ਦੇਖਾਂਗੇ ਇਹਨਾਂ ਨੂੰ ਲਿਆ ਕੇ, 5 ਸਾਲਾਂ ਦਾ ਟੈਸਟ ਕਰਨਾ, 5 ਸਾਲਾਂ ਦਾ, ਉਸ ਤੋਂ ਬਾਅਦ ਨਾ ਪਾਵਾਂਗੇ ਉਹਨੂੰ। ਜੇ ਨਾ ਚੰਗਾ ਲੱਗੂਗਾ, ਜੇ ਇਹਨਾਂ ਵਾਲਾ ਅਕਾਲੀਆਂ ਵਾਲਾ ਹਾਲ ਕਰਿਆ ਕਾਂਗਰਸੀਆਂ ਵਾਲਾ, ਫਿਰ ਨਾ ਪਾਵਾਂਗੇ ਆਪਦੀ ਵੋਟ ਹੈ ਤਾਂ, ਹੋਰ ਦੇਖੀ ਜਾਊਗਾ ਹਾਂ ਕੀ ਬਣਦਾ। ਬਿਲਕੁਲ, ਲੋਕਾਂ ਦੀ ਰਾਏ ਤੁਸੀਂ ਸੁਣੀ ਲਈ, ਬੁਢਲਾਡਾ ਦੇ ਵਿਕਾਸ ਤਾਂ ਦੱਸ ਹੀ ਦਿੱਤੇ ਨੇ ਵੀ ਹੋਏ ਹੀ ਕੁਝ ਨਹੀਂ, ਕਿਉਂਕਿ ਕੁਝ ਦਾ ਕਹਿਣਾ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਇਸ ਕਰਕੇ MLA ਸਾਹਿਬ ਨੇ ਕੰਮ ਨਹੀਂ ਕਰਾਏ, ਕੁਝ ਦਾ ਕਹਿਣਾ ਹੈ ਸਰਕਾਰ ਹੀ ਮਾੜੀ ਹੈ ਤਾਂ ਨਹੀਂ ਕੰਮ ਕਰਾਏ। ਪੰਜਾਬ ਸਰਕਾਰ 'ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕਰਦੇ ਨੇ ਕੁਝ ਲੋਕ, ਅਤੇ ਲੋਕਾਂ ਦਾ ਕਹਿਣਾ ਵੀ ਨਤੀਜੇ ਦੱਸ ਦੇਣਗੇ ਵੀ ਲੋਕਾਂ ਦੀ ਮਨਸਾ ਕੀ ਹੈ, ਲੋਕ ਕਿਸ ਪਾਰਟੀ ਨੂੰ ਚਾਹੁੰਦੇ ਨੇ, ਪਾਰਟੀ ਉਹ ਚਾਹੀਦੀ ਹੈ ਜੋ ਵਿਕਾਸ ਕਰੂਗੀ। ਖੋਖਲੇ ਦਾਅਵੇ ਨਹੀਂ ਸਾਨੂੰ ਚਾਹੀਦੇ, ਖੋਖਲੇ ਵਾਅਦੇ ਨਹੀਂ ਸਾਨੂੰ ਚਾਹੀਦੇ। ਇਹਨਾਂ ਦਾ ਕਹਿਣਾ ਵੀ ਸਾਨੂੰ ਜੋ ਕਰਕੇ ਦਿਖਾਊਗਾ ਉਹ ਸਾਡਾ ਦਿਲ ਜਿੱਤ ਸਕਦਾ, ਕਿਉਂਕਿ ਹਾਲੇ ਤੱਕ ਅਸੀਂ ਸਿਰਫ ਵੋਟਾਂ ਪਾ ਕੇ ਸੰਤਾਪ ਹੀ ਹੰਢਾਇਆ। ਹੁਣ ਦੇਖਣਾ ਇਹ ਹੋਵੇਗਾ ਵੀ ਲੋਕਾਂ ਦੇ ਮੰਗਾਂ 'ਤੇ ਕੌਣ ਖਰਾ ਉਤਰਦਾ ਹੈ ਅਤੇ ਕੌਣ ਪੰਜਾਬ ਦੇ ਵਿੱਚ ਸਰਕਾਰ ਬਣਾਉਂਦਾ। ਕੈਮਰਾਮੈਨ ਸੋਨੂ ਦੇ ਨਾਲ ਪਰਮਦੀਪ ਰਾਣਾ, ਫੁੱਲ ਆਫ ਪੋਜ਼ਿਟਿਵਿਟੀ, ਬੁਢਲਾਡਾ।